हेलो बच्चों, इस एपिसोड विच तुसी इना बारे पढ़ोगे। अकाउंटिंग इक्वेशन अते ट्रेडिशनल अप्रोच दी वर्तों करदे होए डेबिट अते क्रेडिट दे रूल्स। डेबिट अते क्रेडिट दे रूल्स अते दोनों अप्रोचेस दी वर्तों करदे होए ट्रांजैक्शंस दा एनालिसिस अते रिकॉर्डिंग ऑफ ट्रांजैक्शंस इन बुक्स ऑफ ओरिजिनल एंट्री जर्नल। डेबिट अते क्रेडिट दे रूल्स। डेबिट अते क्रेडिट नूं जर्नल टर्म विच एक अकाउंट विच एडिशन जां सबट्रैक्शन किया जांदा है। जिवें असीं अकाउंटिंग इक्वेशन बारे जानते हाँ कि टोटल लाइबिलिटीज़ नूं टोटल असैट्स विचों कटा देईए तां अमाउंट ऑफ कैपिटल दी गणना कीती जांदी है, जां असैट्स बराबर है लाइबिलिटीज़ प्लस कैपिटल। असी ये भी जानते हाँ कि जेकर इस अकाउंटिंग इक्वेशन दी एक साइड ते कोई परिवर्तन होवे तां इह जरूरी है कि दूजी साइड ते भी सिमिलर चेंजेस किते जान, जां उस विच शामिल आइटम दे विच चेंज किता जावे। ए ट्रांजैक्शन दे ड्यूअल एस्पेक्ट कारण होंदा है। आओ अकाउंटिंग इक्वेशन नूं एक एग्जाम्पल दी सहायता नाल समझिए। उदाहरण एक, हेठ लिखे सारियां लई अकाउंटिंग इक्वेशन लिखो। कैश 10,000 रुपए नाल बिजनेस शुरू कीता, 5,000 रुपए उधार ले, बिजनेस विच्चों 2,000 रुपए दा कैश विड्रॉ करना, 1,000 रुपए तक दे लोन दी मुड़ अदायगी कीती। हल एक, अकाउंटिंग इक्वेशन असेट्स इज इक्वल टू लाइबिलिटीज प्लस कैपिटल। ये देखा जा सकता है कि पहली ट्रांजैक्शन विच नकदी कैश अते कैपिटल दोवें 10,000 रुपए हैं, इसलिए कैश कॉलम विच 10,000 रुपए अते कैपिटल कॉलम विच भी 10,000 रुपए। दूजी ट्रांजैक्शन विच लोन लैण कारण कैश 5,000 रुपए नाल वध गया है अते लाइबिलिटी भी समान राशि नाल वध गई है, इसलिए कैश कॉलम विच 10,000 प्लस 5,000 15,000 रुपए अते लाइबिलिटीज कॉलम विच 5,000 रुपए। तीजी ट्रांजैक्शन विच बिजनेस विचों विड्रॉल्स कारण कैपिटल अते कैश दोवें 2,000 रुपए कट गए, इसलिए कैश कॉलम विच 15,000 रुपए माइनस 2,000 रुपए 13,000 रुपए अते कैपिटल कॉलम विच 10,000 रुपए माइनस 2,000 रुपए 8,000 रुपए। चौथी ट्रांजैक्शन विच लोन दी पेमेंट करके कैश अते लाइबिलिटी दोवें 1,000 रुपए कट गए, इसलिए कैश कॉलम विच 13,000 रुपए माइनस 1,000 रुपए 12,000 रुपए अते लाइबिलिटीज कॉलम विच 5,000 रुपए माइनस 1,000 रुपए 4,000 रुपए। असी देख सकते हाँ कि ट्रांजैक्शंस विखाउण दा ए तरीका तां ही सूटेबल होंदा है जेकर ट्रांजैक्शंस दी गिनती घट होवे, पर जेकर गिनती वध होवे एक वक्रा प्रोसीजर वादे अते काटे नूं वक्रे वक्रे कॉलम्स विच रख्या जाना लाभदायक होवेगा अते ए सिग्निफिकेंट इन्फॉर्मेशन भी मुहैया करवाएगा। इस अनुसार इस एग्जाम्पल दियां ट्रांजैक्शंस हेठ लिखे अनुसार दर्शाईयां जा सकदियां हन। पहली ट्रांजैक्शन लई कैश अते कैपिटल दे बकाए 10,000 रुपए वध गए। दूजी ट्रांजैक्शन ए दर्शाउंदी है कि कैश अते लाइबिलिटीज विच 5,000 रुपए दा वाधा होया है। तीजी ट्रांजैक्शन कैश अते कैपिटल विच 2,000 रुपए दी कमी नूं दर्शाउंदी है अते चौथी ट्रांजैक्शन कैश अते लाइबिलिटी विच 1,000 रुपए दी कमी नूं दर्शाउंदी है। ਇਹ ਸਾਰੇ ਅਮਾਊਂਟਸ ਅਸੈਟਸ ਲਾਇਬਿਲਿਟੀਜ਼ ਅਤੇ ਕੈਪੀਟਲ ਦੇ ਸੰਬੰਧਿਤ ਵਾਧੇ ਇਨਕਰੀਜ਼ ਅਤੇ ਘਾਟੇ ਡਿਕਰੀਜ਼ ਵਾਲੇ ਕੋਲਮਸ ਵਿੱਚ ਲਿਖੇ ਜਾਂਦੇ ਹਨ।
ਇਨਕਰੀਜ਼ ਅਤੇ ਡਿਕਰੀਜ਼ ਦੇ ਇਹ ਕੋਲਮ ਇਸ ਤਰ੍ਹਾਂ ਦਰਸਾਏ ਜਾਂਦੇ ਹਨ ਕਿਉਂਕਿ ਅਕਾਊਂਟਿੰਗ ਵਿੱਚ ਜਨਰਲ ਟ੍ਰੈਡੀਸ਼ਨ ਹੇਠ ਲਿਖੇ ਅਨੁਸਾਰ ਹੈ। ਅਸੈਟਸ ਵਿੱਚ ਵਾਧੇ ਨੂੰ ਲੈਫਟ ਹੈਂਡ ਸਾਈਡ ਰਿਕਾਰਡ ਕੀਤਾ ਜਾਂਦਾ ਹੈ ਅਤੇ ਅਸੈਟਸ ਵਿੱਚ ਘਾਟੇ ਨੂੰ ਰਾਈਟ ਹੈਂਡ ਸਾਈਡ ਲਿਖਿਆ ਜਾਂਦਾ ਹੈ ਅਤੇ ਲਾਇਬਿਲਿਟੀਜ਼ ਅਤੇ ਕੈਪੀਟਲ ਦੇ ਸੰਬੰਧ ਵਿੱਚ ਵਾਧੇ ਨੂੰ ਰਾਈਟ ਹੈਂਡ ਸਾਈਡ ਅਤੇ ਘਾਟੇ ਨੂੰ ਲੈਫਟ ਹੈਂਡ ਸਾਈਡ ਰਿਕਾਰਡ ਕੀਤਾ ਜਾਂਦਾ ਹੈ। ਇਸ ਉਦਾਹਰਣ ਤੋਂ ਇਹ ਰੂਲਸ ਪ੍ਰਾਪਤ ਕੀਤੇ ਜਾ ਸਕਦੇ ਹਨ। ਅਸੈਟਸ ਵਿੱਚ ਵਾਧਾ ਡੈਬਿਟ ਹੈ, ਘਾਟਾ ਕ੍ਰੈਡਿਟ ਹੈ। ਲਾਇਬਿਲਿਟੀਜ਼ ਵਿੱਚ ਵਾਧਾ ਕ੍ਰੈਡਿਟ ਹੈ, ਘਾਟਾ ਡੈਬਿਟ ਹੈ। ਓਨਰਸ ਕੈਪੀਟਲ ਵਿੱਚ ਵਾਧਾ ਕ੍ਰੈਡਿਟ ਹੈ, ਘਾਟਾ ਡੈਬਿਟ ਹੈ। ਐਕਸਪੈਂਸਿਸ ਵਿੱਚ ਵਾਧਾ ਡੈਬਿਟ ਹੈ, ਘਾਟਾ ਕ੍ਰੈਡਿਟ ਹੈ। ਰੈਵੀਨਿਊਸ ਜਾਂ ਇਨਕਮਸ ਵਿੱਚ ਵਾਧਾ ਕ੍ਰੈਡਿਟ ਹੈ, ਘਾਟਾ ਡੈਬਿਟ ਹੈ। ਇਹਨਾਂ ਨੂੰ ਮਾਡਰਨ ਅਪਰੋਚ ਜਾਂ ਅਮੈਰੀਕਨ ਅਪਰੋਚ ਦੇ ਰੂਲਸ ਕਿਹਾ ਜਾ ਸਕਦਾ ਹੈ। ਮਾਡਰਨ ਅਪਰੋਚ ਦੇ ਅਨੁਸਾਰ ਅਕਾਊਂਟਸ ਨੂੰ 5 ਕੈਟੇਗਰੀਜ਼ ਵਿੱਚ ਵੰਡਿਆ ਜਾ ਸਕਦਾ ਹੈ। ਅਸੈਟ ਅਕਾਊਂਟ, ਲਾਇਬਿਲਿਟੀ ਅਕਾਊਂਟ, ਕੈਪੀਟਲ ਅਕਾਊਂਟ, ਰੈਵੀਨਿਊ ਅਕਾਊਂਟ, ਐਕਸਪੈਂਸ ਅਕਾਊਂਟ। ਅਸੈਟ ਅਕਾਊਂਟ, ਇਹ ਅਕਾਊਂਟਸ ਅਸੈਟਸ ਅਤੇ ਪ੍ਰੋਪਰਟੀਜ਼ ਦਾ ਅਕਾਊਂਟ ਹੁੰਦਾ ਹੈ, ਜਿਵੇਂ ਲੈਂਡ ਐਂਡ ਬਿਲਡਿੰਗ, ਪਲਾਂਟ ਐਂਡ ਮਸ਼ੀਨਰੀ, ਫਰਨੀਚਰ, ਪੇਟੈਂਟਸ, ਇਨਵੈਂਟਰੀ ਆਦਿ। ਲਾਇਬਿਲਿਟੀ ਅਕਾਊਂਟ, ਇਹ ਅਕਾਊਂਟ ਲੈਂਡਰਸ ਦੇ, ਕ੍ਰੈਡੀਟਰਸ ਫੋਰ ਗੁੱਡਸ ਦੇ, ਕ੍ਰੈਡੀਟਰਸ ਫੋਰ ਐਕਸਪੈਂਸਿਸ ਦੇ ਅਕਾਊਂਟ ਹੁੰਦੇ ਹਨ। ਕੈਪੀਟਲ ਅਕਾਊਂਟ, ਇਹ ਪ੍ਰੋਪਰਾਈਟਰ ਜਾਂ ਪਾਰਟਨਰਸ ਦੇ ਅਕਾਊਂਟ ਹੁੰਦੇ ਹਨ, ਜਿਨ੍ਹਾਂ ਨੇ ਬਿਜ਼ਨਸ ਵਿੱਚ ਧਨ ਦਾ ਨਿਵੇਸ਼ ਕੀਤਾ ਹੁੰਦਾ ਹੈ। ਰੈਵੀਨਿਊ ਅਕਾਊਂਟ, ਇਹ ਅਕਾਊਂਟ ਇਨਕਮਸ ਅਤੇ ਗੇਨਸ ਦੇ ਅਕਾਊਂਟ ਹੁੰਦੇ ਹਨ, ਉਦਾਹਰਣ ਵਜੋਂ ਸੇਲਸ, ਇੰਟਰਸਟ ਰਿਸੀਵਡ ਆਦਿ। ਐਕਸਪੈਂਸ ਅਕਾਊਂਟ, ਉਹ ਅਕਾਊਂਟ ਜਿਹੜਾ ਐਕਸਪੈਂਸ, ਕੀਤੀ ਗਈ ਰਾਸ਼ੀ ਜਾਂ ਬਿਜ਼ਨਸ ਓਪਰੇਸ਼ਨਸ ਵਿੱਚ ਹੋਏ ਲੋਸਿਸ ਨੂੰ ਦਰਸਾਉਂਦਾ ਹੈ, ਉਦਾਹਰਣ ਵਜੋਂ ਪਰਚੇਜ਼ਸ, ਵੇਜਸ, ਡੈਪਰੀਸੀਏਸ਼ਨ, ਰੈਂਟ ਆਦਿ। ਡੈਬਿਟ ਅਤੇ ਕ੍ਰੈਡਿਟ ਦੇ ਇਹਨਾਂ ਰੂਲਸ ਨੂੰ ਇਹਨਾਂ ਫਿਗਰਸ ਦੀ ਸਹਾਇਤਾ ਨਾਲ ਸਮਝਿਆ ਜਾ ਸਕਦਾ ਹੈ। ਇਹ ਧਿਆਨ ਵਿੱਚ ਰੱਖਿਆ ਜਾਵੇ ਕਿ ਅਸੈਟਸ ਵਿੱਚ ਕਿਸੇ ਵੀ ਤਰ੍ਹਾਂ ਦਾ ਵਾਧਾ ਫਰਮ ਲਈ ਲਾਭਦਾਇਕ ਹੈ, ਪਰ ਐਕਸਪੈਂਸ ਵਿੱਚ ਵਾਧੇ ਨਾਲ ਅਜਿਹਾ ਨਹੀਂ ਹੁੰਦਾ ਹੈ। ਫਿਰ ਵੀ ਦੋਵਾਂ ਹਾਲਤਾਂ ਵਿੱਚ ਫੈਕਟ ਇਹ ਹੈ ਕਿ ਵਾਧਾ ਸਾਈਡ ਲਿਖਿਆ ਜਾਂਦਾ ਹੈ। ਇਸੇ ਤਰ੍ਹਾਂ ਲਾਇਬਿਲਿਟੀਜ਼ ਵਿੱਚ ਵਾਧਾ ਸਪਸ਼ਟ ਰੂਪ ਵਿੱਚ ਲਾਭਦਾਇਕ ਨਹੀਂ ਹੁੰਦਾ ਹੈ, ਪਰ ਰੈਵੀਨਿਊ ਵਿੱਚ ਵਾਧਾ ਫੇਵਰੇਬਲ ਹੁੰਦਾ ਹੈ। ਫਿਰ ਵੀ ਦੋਵੇਂ ਕ੍ਰੈਡਿਟ ਸਾਈਡ ਰਿਕਾਰਡ ਕੀਤੇ ਜਾਣਗੇ। ਇਸੇ ਤਰ੍ਹਾਂ ਟਰਮਸ ਡੈਬਿਟ ਅਤੇ ਕ੍ਰੈਡਿਟ ਨੂੰ ਕ੍ਰਮਵਾਰ ਫੇਵਰੇਬਲ ਜਾਂ ਅਨਫੇਵਰੇਬਲ ਦੇ ਅਰਥਾਂ ਵਿੱਚ ਨਹੀਂ ਲੈਣਾ ਚਾਹੀਦਾ ਹੈ। ਇਹ ਅਸਲ ਵਿੱਚ ਅਕਾਊਂਟ ਦੀਆਂ ਦੋ ਸਾਈਡਸ ਨੂੰ ਦਰਸਾਉਂਦੀਆਂ ਹਨ। ਅਕਾਊਂਟਿੰਗ ਇਕੁਏਸ਼ਨ ਜਾਂ ਮਾਡਰਨ ਅਪਰੋਚ ਜਾਂ ਅਮੈਰੀਕਨ ਅਪਰੋਚ ਦੀ ਵਰਤੋਂ ਕਰਦੇ ਹੋਏ ਡੈਬਿਟ ਅਤੇ ਕ੍ਰੈਡਿਟ ਦੇ ਰੂਲਸ ਪੜ੍ਹਨ ਤੋਂ ਬਾਅਦ ਆਓ ਹੁਣ ਅਸੀਂ ਡੈਬਿਟ ਅਤੇ ਕ੍ਰੈਡਿਟ ਦੇ ਟ੍ਰੈਡੀਸ਼ਨਲ ਰੂਲਸ ਬਾਰੇ ਜਾਣੀਏ। ਟ੍ਰੈਡੀਸ਼ਨਲ ਅਪਰੋਚ ਦੇ ਅੰਤਰਗਤ ਅਕਾਊਂਟਸ ਨੂੰ 3 ਕੈਟੇਗਰੀਜ਼ ਵਿੱਚ ਵੰਡਿਆ ਗਿਆ ਹੈ, ਪਰਸਨਲ ਅਕਾਊਂਟ, ਰੀਅਲ ਅਕਾਊਂਟ ਅਤੇ ਨੋਮੀਨਲ ਅਕਾਊਂਟ। ਪਰਸਨਲ ਅਕਾਊਂਟ, ਇਹ ਇੰਡੀਵਿਜੁਅਲਸ, ਫਰਮ, ਸੋਸਾਇਟੀਜ਼, ਕਲੱਬਸ, ਹੋਸਪਿਟਲਸ ਆਦਿ ਤੋਂ ਸੰਬੰਧਿਤ ਅਕਾਊਂਟਸ ਨੂੰ ਦਰਸਾਉਂਦਾ ਹੈ। ਪਰਸਨਲ ਅਕਾਊਂਟ ਨੂੰ ਅੱਗੇ ਹੇਠ ਲਿਖੀਆਂ ਕਿਸਮਾਂ ਵਿੱਚ ਵੰਡਿਆ ਗਿਆ ਹੈ। ਨੈਚੁਰਲ ਪਰਸਨਲ ਅਕਾਊਂਟਸ, ਇਹ ਅਕਾਊਂਟ ਵਿਅਕਤੀਆਂ ਨਾਲ ਸੰਬੰਧਿਤ ਹਨ, ਉਦਾਹਰਣ ਲਈ ਦੀਪਕ ਦਾ ਅਕਾਊਂਟ, ਅਮਰ ਦਾ ਅਕਾਊਂਟ, ਵਿਲੀਅਮ ਦਾ ਅਕਾਊਂਟ ਆਦਿ। ਆਰਟੀਫਿਸ਼ਲ ਪਰਸਨਲ ਅਕਾਊਂਟਸ, ਇਹ ਆਰਟੀਫਿਸ਼ਲ ਪਰਸਨਸ ਨਾਲ ਸੰਬੰਧਿਤ ਅਕਾਊਂਟ ਹਨ, ਜਿਵੇਂ ਫਰਮਸ, ਕਲੱਬਸ, ਕੰਪਨੀਜ਼, ਸਕੂਲਸ, ਕਾਲਜਿਸ, ਯੂਨੀਵਰਸਿਟੀਜ਼, ਹੋਸਪਿਟਲਸ, ਗਵਰਨਮੈਂਟ ਆਫਿਸਿਸ
municipal corporations, charitable trusts, banks are the account. Representative personal accounts. ਕਈ ਵਾਰ ਕੁਝ ਸਪੈਸ਼ਲ ਅਕਾਊਂਟ ਖੋਲ੍ਹੇ ਜਾਂਦੇ ਹਨ ਜਿਹੜੇ ਇਨਡਾਇਰੈਕਟਲੀ ਵਿਅਕਤੀਆਂ ਦੇ ਇੱਕ ਸਮੂਹ ਨੂੰ ਦਰਸਾਉਂਦੇ ਹਨ। ਇਹਨਾਂ ਨੂੰ ਰਿਪ੍ਰੈਜ਼ੈਂਟੇਟਿਵ ਪਰਸਨਲ ਅਕਾਊਂਟਸ ਕਿਹਾ ਜਾਂਦਾ ਹੈ। ਮੰਨ ਲਓ ਇੱਕ ਫਰਮ ਨੇ ਆਪਣੇ 50 ਵਰਕਰਸ ਦੇ ਵੇਜਿਸ ਅਦਾ ਨਹੀਂ ਕੀਤੇ ਹਨ। ਵਰਕਰਸ ਨੂੰ ਅਦਾ ਕੀਤੀ ਜਾਣ ਵਾਲੀ ਰਾਸ਼ੀ ਦਾ ਜੋੜ ਫਲ ਲਿਆ ਜਾਵੇਗਾ ਅਤੇ ਉਸਦਾ ਹਿਸਾਬ ਬੁੱਕ ਇੱਕ ਅਕਾਊਂਟ ਜਿਸਨੂੰ ਕਿ ਵੇਜਿਸ ਆਊਟਸਟੈਂਡਿੰਗ ਅਕਾਊਂਟ ਜਾਂ ਵੇਜਿਸ ਪੇਏਬਲ ਅਕਾਊਂਟ ਜਾਂ ਵੇਜਿਸ ਡਿਊ ਅਕਾਊਂਟ ਨਾਲ ਜਾਣਿਆ ਜਾਂਦਾ ਹੈ। ਇਸੇ ਤਰ੍ਹਾਂ ਇਸ ਵਿੱਚ ਪ੍ਰੀਪੇਡ ਐਕਸਪੈਂਸਿਸ ਅਕਾਊਂਟ, ਐਕਰੂਡ ਇਨਕਮ ਅਕਾਊਂਟ ਹੋ ਸਕਦੇ ਹਨ। ਰੀਅਲ ਅਕਾਊਂਟ ਸੈਕਿੰਡ ਕੈਟੇਗਰੀ ਦੇ ਅਕਾਊਂਟ ਬਣਾਉਂਦੇ ਹਨ। ਰੀਅਲ ਅਕਾਊਂਟ ਨੂੰ ਦੋ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ, ਟੈਂਜੀਬਲ ਰੀਅਲ ਅਕਾਊਂਟਸ ਅਤੇ intangible real accounts. Tangible real accounts. ਇਹ ਅਕਾਊਂਟ ਉਹਨਾਂ ਅਸੈਟ ਨਾਲ ਸੰਬੰਧਿਤ ਹੁੰਦੇ ਹਨ ਜਿਨ੍ਹਾਂ ਨੂੰ ਛੋਇਆ, ਮਹਿਸੂਸ ਕੀਤਾ, ਮਾਪਿਆ, ਖਰੀਦਿਆ, ਵੇਚਿਆ ਜਾ ਸਕਦਾ ਹੈ। ਉਦਾਹਰਣ ਲਈ ਪਲਾਂਟ ਅਕਾਊਂਟ, ਇਕੁਇਪਮੈਂਟ ਅਕਾਊਂਟ, ਬਿਲਡਿੰਗ ਅਕਾਊਂਟ, ਕੈਸ਼ ਅਕਾਊਂਟ, ਫਰਨੀਚਰ ਅਕਾਊਂਟ, ਸਟੋਕ ਅਕਾਊਂਟ ਆਦਿ। ਇਨਟੈਂਜੀਬਲ ਰੀਅਲ ਅਕਾਊਂਟਸ. ਇਹ ਅਕਾਊਂਟ ਉਹਨਾਂ ਅਸੈਟ ਨਾਲ ਸੰਬੰਧਿਤ ਹੁੰਦੇ ਹਨ ਜਿਨ੍ਹਾਂ ਨੂੰ ਫਿਜ਼ੀਕਲ ਸੈਂਸ ਵਿੱਚ ਟੱਚ ਕਰਨਾ ਮੁਸ਼ਕਲ ਹੁੰਦਾ ਹੈ ਪਰ ਧਨ ਦੇ ਰੂਪ ਵਿੱਚ ਮਾਪਿਆ ਜਾ ਸਕਦਾ ਹੈ। ਉਦਾਹਰਣ ਲਈ ਗੁੱਡਵਿਲ, ਕਾਪੀਰਾਈਟਸ, ਟ੍ਰੇਡਮਾਰਕਸ, ਪੇਟੈਂਟ ਰਾਈਟਸ ਆਦਿ। ਨੋਮੀਨਲ ਅਕਾਊਂਟ ਤੀਜੀ ਕਿਸਮ ਦੇ ਅਕਾਊਂਟ ਬਣਾਉਂਦੇ ਹਨ। ਇਹ ਅਕਾਊਂਟ ਬਿਜ਼ਨਸ ਦੇ ਐਕਸਪੈਂਸਿਸ, ਲੋਸਿਸ, ਗੇਨਸ ਅਤੇ ਇਨਕਮਸ ਨਾਲ ਸੰਬੰਧਿਤ ਹਨ। ਉਦਾਹਰਣ ਲਈ salaries account, wages account, loss of goods by fire account, interest received account, rent paid account, commission received account ਆਦਿ। ਜਦੋਂ ਨੋਮੀਨਲ ਅਕਾਊਂਟ ਨਾਲ ਕੋਈ ਪ੍ਰੀਫਿਕਸ ਜਾਂ ਸਿਊਫਿਕਸ ਜੋੜ ਦਿੱਤਾ ਜਾਂਦਾ ਹੈ ਤਾਂ ਉਹ ਰਿਪ੍ਰੈਜ਼ੈਂਟੇਟਿਵ ਪਰਸਨਲ ਅਕਾਊਂਟ ਬਣ ਜਾਂਦਾ ਹੈ। ਉਦਾਹਰਣ ਲਈ ਇੰਟਰਸਟ ਅਕਾਊਂਟ ਇੱਕ ਨੋਮੀਨਲ ਅਕਾਊਂਟ ਹੈ। ਜੇਕਰ ਇਹ ਆਊਟਸਟੈਂਡਿੰਗ ਇੰਟਰਸਟ ਅਕਾਊਂਟ ਜਾਂ ਇੰਟਰਸਟ ਰਿਸੀਵਡ ਇਨ ਐਡਵਾਂਸ ਅਕਾਊਂਟ ਜਾਂ ਪ੍ਰੀਪੇਡ ਇੰਟਰਸਟ ਅਕਾਊਂਟ ਹੋਵੇ ਤਾਂ ਉਹ ਪਰਸਨਲ ਅਕਾਊਂਟ ਨਾਲ ਸੰਬੰਧਿਤ ਹੈ। ਟ੍ਰੈਡੀਸ਼ਨਲ ਜਾਂ ਇੰਗਲਿਸ਼ ਅਪਰੋਚ ਦੇ ਅੰਤਰਗਤ ਡੈਬਿਟ ਅਤੇ ਕ੍ਰੈਡਿਟ ਦੇ ਰੂਲਸ ਹੇਠ ਲਿਖੇ ਅਨੁਸਾਰ ਹਨ। ਪਰਸਨਲ ਅਕਾਊਂਟ ਲਾਭ ਪ੍ਰਾਪਤਕਰਤਾ ਨੂੰ ਡੈਬਿਟ ਕੀਤਾ ਜਾਂਦਾ ਹੈ ਅਤੇ ਲਾਭ ਪ੍ਰਦਾਨਕਰਤਾ ਨੂੰ ਕ੍ਰੈਡਿਟ ਕੀਤਾ ਜਾਂਦਾ ਹੈ। ਡੈਬਿਟ ਦਾ ਰਿਸੀਵਰ ਆਫ ਬੈਨੀਫਿਟ ਐਂਡ ਕ੍ਰੈਡਿਟ ਦਾ ਗਿਵਰ ਆਫ ਬੈਨੀਫਿਟ। ਰੀਅਲ ਅਕਾਊਂਟ ਜੋ ਅੰਦਰ ਆਉਂਦਾ ਹੈ ਉਹ ਡੈਬਿਟ ਹੁੰਦਾ ਹੈ ਅਤੇ ਜੋ ਬਾਹਰ ਜਾਂਦਾ ਹੈ ਉਹ ਕ੍ਰੈਡਿਟ ਹੁੰਦਾ ਹੈ। ਡੈਬਿਟ ਵਟ ਕਮਸ ਇਨ ਐਂਡ ਕ੍ਰੈਡਿਟ ਵਟ ਗੋਜ਼ ਆਊਟ। ਨੋਮੀਨਲ ਅਕਾਊਂਟ ਸਾਰੇ ਐਕਸਪੈਂਸ ਅਤੇ ਹਾਨੀਆਂ ਡੈਬਿਟ ਹੁੰਦੀਆਂ ਹਨ ਅਤੇ ਸਾਰੀ ਆਮਦਨ ਅਤੇ ਲਾਭ ਕ੍ਰੈਡਿਟ ਹੁੰਦੀਆਂ ਹਨ। ਡੈਬਿਟ ਆਲ ਐਕਸਪੈਂਸਿਸ ਐਂਡ ਲੋਸਿਸ, ਕ੍ਰੈਡਿਟ ਆਲ ਇਨਕਮਸ ਐਂਡ ਗੇਨਸ। ਟ੍ਰੈਡੀਸ਼ਨਲ ਅਪਰੋਚ ਜਾਂ ਇੰਗਲਿਸ਼ ਅਪਰੋਚ ਦੀ ਵਰਤੋਂ ਨਾਲ ਟ੍ਰਾਂਜੈਕਸ਼ਨਸ ਦਾ ਐਨਾਲਿਸਿਸ। ਆਓ ਕੁਝ ਟ੍ਰਾਂਜੈਕਸ਼ਨਸ ਦਾ ਵਿਸ਼ਲੇਸ਼ਣ ਕਰੀਏ ਅਤੇ ਡੈਬਿਟ ਅਤੇ ਕ੍ਰੈਡਿਟ ਦੇ ਰੂਲਸ ਲਾਗੂ ਕਰੀਏ ਜੋ ਕਿ ਅਸੀਂ ਟ੍ਰੈਡੀਸ਼ਨਲ ਅਪਰੋਚ ਦੇ ਰੂਪ ਵਿੱਚ ਪੜ੍ਹੇ ਹਨ। ਉਦਾਹਰਣ 3, ਹੇਠ ਲਿਖੀ ਟ੍ਰਾਂਜੈਕਸ਼ਨ ਤੋਂ ਇਹ ਵਿਸ਼ਲੇਸ਼ਣ ਕਰੋ ਕਿ ਅਕਾਊਂਟ ਦੀ ਪ੍ਰਕਿਰਤੀ ਕਿਹੋ ਜਿਹੀ ਹੈ ਅਤੇ ਇਹ ਵੀ ਦੱਸੋ ਕਿ ਇੰਗਲਿਸ਼ ਜਾਂ ਟ੍ਰੈਡੀਸ਼ਨਲ ਅਪਰੋਚ ਵਿੱਚ ਕਿਹੜੇ ਅਕਾਊਂਟ ਨੂੰ ਡੈਬਿਟ ਅਤੇ ਕ੍ਰੈਡਿਟ ਕੀਤਾ ਜਾਣਾ ਹੈ। Williams started business with cash, 50,000, cash sale, 12,000, salaries paid, 4,000, rent received, 1,200, purchased furniture for cash, 2,000, purchased plant from Suresh on credit, 10,000,
sold goods to Amar on credit, 3,000. Paid to Suresh, 7,500. Outstanding rent, 500. Received cash from Amar, 4,500. ਆਓ ਇਹਨਾਂ ਟ੍ਰਾਂਜੈਕਸ਼ਨਸ ਨੂੰ ਟ੍ਰੈਡੀਸ਼ਨਲ ਜਾਂ ਇੰਗਲਿਸ਼ ਅਪਰੋਚ ਦੇ ਨਾਲ ਐਨਾਲਾਈਜ਼ ਕਰੀਏ। ਹਲ 3। ਵਿਲੀਅਮਸ ਸਟਾਰਟਡ ਬਿਜ਼ਨਸ ਵਿਦ ਕੈਸ਼। ਸ਼ਾਮਲ ਅਕਾਊਂਟ ਹਨ ਕੈਸ਼ ਅਤੇ ਕੈਪੀਟਲ। ਕੈਸ਼ ਰੀਅਲ ਅਕਾਊਂਟ ਨਾਲ ਸੰਬੰਧਿਤ ਹੈ ਅਤੇ ਇਹ ਬਿਜ਼ਨਸ ਦੇ ਅੰਦਰ ਆ ਰਿਹਾ ਹੈ, ਇਸ ਲਈ ਡੈਬਿਟ ਵਟ ਕਮਸ ਇਨ ਦਾ ਰੂਲ ਲਾਗੂ ਕੀਤਾ ਜਾਂਦਾ ਹੈ ਅਤੇ ਕੈਸ਼ ਅਕਾਊਂਟ ਵਿੱਚ 5,000 rupees ਡੈਬਿਟ ਕੀਤੇ ਜਾਂਦੇ ਹਨ। ਕੈਪੀਟਲ ਓਨਰ ਨਾਲ ਸੰਬੰਧਿਤ ਹੈ ਅਤੇ ਓਨਰ ਇੱਕ ਨੈਚੁਰਲ ਪਰਸਨ ਹੈ ਜਿਸਨੇ ਕਿ ਬਿਜ਼ਨਸ ਲਈ ਨਕਦੀ ਦਿੱਤੀ ਹੈ। ਇਹ ਰੂਲ ਹੈ ਕਿ ਕ੍ਰੈਡਿਟ ਦਾ ਗਿਵਰ, ਇਸ ਲਈ ਕੈਪੀਟਲ ਅਕਾਊਂਟ ਵਿੱਚ 5,000 rupees ਕ੍ਰੈਡਿਟ ਹੋ ਜਾਂਦੇ ਹਨ। ਕੈਸ਼ ਸੇਲ ਸ਼ਾਮਲ ਅਕਾਊਂਟ ਹਨ ਕੈਸ਼ ਅਤੇ ਸੇਲਸ। ਕੈਸ਼ ਬਿਜ਼ਨਸ ਦੇ ਅੰਦਰ ਆ ਰਿਹਾ ਹੈ, ਡੈਬਿਟ ਵਟ ਕਮਸ ਇਨ ਰੂਲ ਦੀ ਵਰਤੋਂ ਕਰਦੇ ਹੋਏ ਕੈਸ਼ ਅਕਾਊਂਟ ਵਿੱਚ 12,000 rupees ਡੈਬਿਟ ਕੀਤੇ ਜਾਂਦੇ ਹਨ। ਸੇਲ 'ਤੇ ਚੀਜ਼ਾਂ ਬਾਹਰ ਜਾ ਰਹੀਆਂ ਹਨ, ਕ੍ਰੈਡਿਟ ਵਟ ਗੋਜ਼ ਆਊਟ, ਇਸ ਲਈ ਸੇਲਸ ਅਕਾਊਂਟ ਵਿੱਚ 12,000 rupees ਕ੍ਰੈਡਿਟ ਕੀਤੇ ਜਾਂਦੇ ਹਨ। ਸੈਲਰੀਜ਼ ਪੇਡ ਸ਼ਾਮਲ ਅਕਾਊਂਟ ਹਨ ਸੈਲਰੀਜ਼ ਅਤੇ ਕੈਸ਼। ਸੈਲਰੀ ਇੱਕ ਐਕਸਪੈਂਸ ਹੈ ਜੋ ਨੋਮੀਨਲ ਅਕਾਊਂਟ ਨਾਲ ਸੰਬੰਧਿਤ ਹੈ। ਡੈਬਿਟ ਆਲ ਐਕਸਪੈਂਸਿਸ ਐਂਡ ਲੋਸਿਸ, ਇਹ ਰੂਲ ਹੈ। ਇਸ ਤਰ੍ਹਾਂ ਸੈਲਰੀਜ਼ ਅਕਾਊਂਟ 4,000 rupees ਨਾਲ ਡੈਬਿਟ ਕੀਤਾ ਜਾਂਦਾ ਹੈ। ਕੈਸ਼ ਰੀਅਲ ਅਕਾਊਂਟ ਨਾਲ ਸੰਬੰਧਿਤ ਹੈ ਅਤੇ ਇਹ ਬਾਹਰ ਜਾ ਰਿਹਾ ਹੈ, ਇਸ ਲਈ ਕੈਸ਼ ਅਕਾਊਂਟ 4,000 rupees ਨਾਲ ਕ੍ਰੈਡਿਟ ਕੀਤਾ ਜਾਂਦਾ ਹੈ। ਰੈਂਟ ਰਿਸੀਵਡ, ਕੈਸ਼ ਅਤੇ ਰੈਂਟ ਦੋ ਅਕਾਊਂਟ ਹਨ ਜੋ ਸ਼ਾਮਲ ਹਨ। ਕੈਸ਼ ਰੀਅਲ ਅਕਾਊਂਟ ਨਾਲ ਸੰਬੰਧਿਤ ਹੈ ਅਤੇ ਇਹ ਬਿਜ਼ਨਸ ਦੇ ਅੰਦਰ ਆ ਰਿਹਾ ਹੈ। ਡੈਬਿਟ ਵਟ ਕਮਸ ਇਨ, ਇਸ ਤਰ੍ਹਾਂ ਕੈਸ਼ ਅਕਾਊਂਟ ਵਿੱਚ 1,200 ਡੈਬਿਟ ਕੀਤੇ ਜਾਂਦੇ ਹਨ। ਰੈਂਟ ਰਿਸੀਵਡ ਇੱਕ ਇਨਕਮ ਹੈ ਜੋ ਕਿ ਨੋਮੀਨਲ ਅਕਾਊਂਟ ਨਾਲ ਸੰਬੰਧਿਤ ਹੈ। ਇਹ ਰੂਲ ਹੈ ਕਿ ਕ੍ਰੈਡਿਟ ਆਲ ਇਨਕਮਸ ਐਂਡ ਗੇਨਸ, ਇਸ ਲਈ ਰੈਂਟ ਅਕਾਊਂਟ 1,200 ਨਾਲ ਕ੍ਰੈਡਿਟ ਹੋ ਜਾਂਦਾ ਹੈ। ਪਰਚੇਸਡ ਫਰਨੀਚਰ ਫੋਰ ਕੈਸ਼ ਸ਼ਾਮਲ ਅਕਾਊਂਟ ਹਨ ਫਰਨੀਚਰ ਅਤੇ ਕੈਸ਼। ਫਰਨੀਚਰ ਅਤੇ ਕੈਸ਼ ਦੋਨੋਂ ਰੀਅਲ ਅਕਾਊਂਟ ਨਾਲ ਸੰਬੰਧਿਤ ਹਨ। ਫਰਨੀਚਰ ਅੰਦਰ ਆ ਰਿਹਾ ਹੈ ਅਤੇ ਕੈਸ਼ ਬਾਹਰ ਜਾ ਰਿਹਾ ਹੈ, ਇਸ ਲਈ ਫਰਨੀਚਰ ਅਕਾਊਂਟ 2,000 rupees ਨਾਲ ਡੈਬਿਟ ਅਤੇ ਕੈਸ਼ ਅਕਾਊਂਟ 2,000 rupees ਨਾਲ ਕ੍ਰੈਡਿਟ ਕੀਤਾ ਜਾਂਦਾ ਹੈ। ਪਰਚੇਸਡ ਪਲਾਂਟ ਫਰੋਮ ਸੁਰੇਸ਼ ਔਨ ਕ੍ਰੈਡਿਟ ਸ਼ਾਮਲ ਅਕਾਊਂਟ ਹਨ ਪਲਾਂਟ ਅਤੇ ਸੁਰੇਸ਼। ਪਲਾਂਟ ਰੀਅਲ ਅਕਾਊਂਟ ਨਾਲ ਸੰਬੰਧਿਤ ਹੈ ਅਤੇ ਇਹ ਅੰਦਰ ਆ ਰਿਹਾ ਹੈ, ਇਸ ਤਰ੍ਹਾਂ ਪਲਾਂਟ ਅਕਾਊਂਟ 10,000 rupees ਨਾਲ ਡੈਬਿਟ ਕੀਤਾ ਜਾਂਦਾ ਹੈ। ਸੁਰੇਸ਼ ਪਰਸਨਲ ਅਕਾਊਂਟ ਨਾਲ ਸੰਬੰਧਿਤ ਹੈ ਅਤੇ ਉਹ ਗਿਵਰ ਹੈ, ਇਸ ਲਈ ਸੁਰੇਸ਼ ਅਕਾਊਂਟ 10,000 rupees ਨਾਲ ਕ੍ਰੈਡਿਟ ਕੀਤਾ ਜਾਂਦਾ ਹੈ। ਸੋਲਡ ਗੁੱਡਸ ਟੂ ਅਮਰ ਔਨ ਕ੍ਰੈਡਿਟ ਸ਼ਾਮਲ ਅਕਾਊਂਟ ਹਨ ਅਮਰ ਅਤੇ ਸੇਲਸ। ਅਮਰ ਪਰਸਨਲ ਅਕਾਊਂਟ ਨਾਲ ਸੰਬੰਧਿਤ ਹੈ ਅਤੇ ਉਹ ਗੁੱਡਸ ਦਾ ਰਿਸੀਵਰ ਹੈ, ਇਸ ਲਈ ਅਮਰ ਅਕਾਊਂਟ 3,000 rupees ਨਾਲ ਡੈਬਿਟ ਕੀਤਾ ਜਾਂਦਾ ਹੈ। ਸੇਲ 'ਤੇ ਚੀਜ਼ਾਂ ਜੋ ਕਿ ਰੀਅਲ ਅਕਾਊਂਟ ਨਾਲ ਸੰਬੰਧਿਤ ਹਨ ਬਾਹਰ ਜਾ ਰਹੀਆਂ ਹਨ, ਸੇਲਸ ਅਕਾਊਂਟ 3,000 rupees ਨਾਲ ਕ੍ਰੈਡਿਟ ਕੀਤਾ ਜਾਂਦਾ ਹੈ। ਪੇਡ ਟੂ ਸੁਰੇਸ਼ ਸ਼ਾਮਲ ਅਕਾਊਂਟ ਹਨ ਸੁਰੇਸ਼ ਅਤੇ ਕੈਸ਼। ਸੁਰੇਸ਼ ਪਰਸਨਲ ਅਕਾਊਂਟ ਨਾਲ ਸੰਬੰਧਿਤ ਹੈ ਅਤੇ ਉਹ ਕੈਸ਼ ਪ੍ਰਾਪਤ ਕਰਨ ਵਾਲਾ ਹੈ, ਇਸ ਲਈ ਉਸਨੂੰ 7,500 ਨਾਲ ਡੈਬਿਟ ਕੀਤਾ ਜਾਂਦਾ ਹੈ। ਕੈਸ਼ ਰੀਅਲ ਅਕਾਊਂਟ ਨਾਲ ਸੰਬੰਧਿਤ ਹੈ ਅਤੇ ਇਹ ਬਾਹਰ ਜਾ ਰਿਹਾ ਹੈ, ਇਸ ਲਈ ਕੈਸ਼ ਅਕਾਊਂਟ ਵਿੱਚ 7,500 ਨਾਲ ਕ੍ਰੈਡਿਟ ਕੀਤਾ ਜਾਂਦਾ ਹੈ। ਆਊਟਸਟੈਂਡਿੰਗ ਰੈਂਟ ਸ਼ਾਮਲ ਅਕਾਊਂਟ ਹਨ
rent account ਅਤੇ outstanding rent account. Rent nominal account ਨਾਲ ਸੰਬੰਧਿਤ ਹੈ, ਇਸ ਲਈ debit all expenses rule ਦੇ ਅਨੁਸਾਰ debit ਕੀਤਾ ਜਾਂਦਾ ਹੈ. Outstanding rent account representative personal account ਨਾਲ ਸੰਬੰਧਿਤ ਹੈ ਅਤੇ ਇਹ ਲਾਭ ਪ੍ਰਦਾਨ ਕਰਨ ਵਾਲਾ ਹੈ, ਇਸ ਲਈ outstanding rent account 500 ਨਾਲ ਕ੍ਰੈਡਿਟ ਕੀਤਾ ਜਾਂਦਾ ਹੈ. Received cash from Amar. Cash ate Amar account shamil han. Cash real account nal sambandhat hai ate a andar aa reha hai, is layi is vich 4500 debit kite jande han. Amar personal account nal sambandhat hai ate cash den wala hai, is layi is nu 4500 nal credit kita janda hai. ਅਕਾਊਂਟਿੰਗ ਦੇ ਬੇਸਿਕ ਰੂਲਸ ਅਤੇ ਟ੍ਰਾਂਜੈਕਸ਼ਨਸ ਦੇ ਐਨਾਲਿਸਿਸ ਕਰਨ ਤੋਂ ਬਾਅਦ ਹੁਣ ਅਸੀਂ ਜਰਨਲ ਬਾਰੇ ਪੜਾਂਗੇ. ਇੱਕ ਜਰਨਲ ਪ੍ਰਾਈਮ ਐਂਟਰੀ ਦੀ ਬੁੱਕ ਹੈ, ਜਿਸ ਵਿੱਚ ਟ੍ਰਾਂਜੈਕਸ਼ਨ ਨੂੰ ਡੇਟ ਦੇ ਅਨੁਸਾਰ ਮੈਮੋਰੈਂਡਮ ਬੁੱਕ ਤੋਂ ਕਾਪੀ ਕੀਤਾ ਜਾਂਦਾ ਹੈ. ਇਨ ਦਾ ਵਰਡਸ ਆਫ ਰੋਬਰਟ ਐਂਥਨੀ, ਅ ਜਰਨਲ ਇਜ਼ ਅ ਕ੍ਰੋਨੋਲੋਜੀਕਲ ਰਿਕਾਰਡ ਆਫ ਅਕਾਊਂਟਿੰਗ ਟ੍ਰਾਂਜੈਕਸ਼ਨਸ showing the names of the accounts that are to be debited or credited, the amounts of debits and credits, and any useful supplementary information about the transactions. It is analogous to a diary. Ek journal accounting transactions da chronological record hai jo accounts de naam darshaunda hai ਜੋ ਡੈਬਿਟ ਜਾਂ ਕ੍ਰੈਡਿਟ ਕੀਤੇ ਹੁੰਦੇ ਹਨ. ਡੈਬਿਟ ਅਤੇ ਕ੍ਰੈਡਿਟ ਦੇ ਅਮਾਊਂਟ ਅਤੇ ਟ੍ਰਾਂਜੈਕਸ਼ਨਸ ਬਾਰੇ ਕੋਈ ਵੀ ਸਪਲੀਮੈਂਟਰੀ ਇਨਫੋਰਮੇਸ਼ਨ ਨੂੰ ਦਰਸਾਉਂਦਾ ਹੈ. ਇਹ ਇੱਕ ਡਾਇਰੀ ਦੇ ਸਮਾਨ ਹੁੰਦਾ ਹੈ. ਜਰਨਲ ਦੇ ਮੇਨ ਕੈਰੇਕਟਰਿਸਟਿਕਸ ਹਨ. ਜਰਨਲ ਦੀਆਂ ਮੁੱਖ ਕੈਰੇਕਟਰਿਸਟਿਕਸ ਹਨ, ਇਹ ਓਰਿਜਨਲ ਐਂਟਰੀ ਦੀ ਇੱਕ ਬੁੱਕ ਹੈ ਕਿਉਂਕਿ ਇਸ ਬੁੱਕ ਵਿੱਚ ਟ੍ਰਾਂਜੈਕਸ਼ਨ ਨੂੰ ਪਹਿਲੇ ਪੇਸ਼ 'ਤੇ ਰਿਕਾਰਡ ਕੀਤਾ ਜਾਂਦਾ ਹੈ. ਇਸ ਨੂੰ ਡੇ ਬੁੱਕ ਜਾਂ ਡਾਇਰੀ ਵੀ ਕਿਹਾ ਜਾਂਦਾ ਹੈ ਕਿਉਂਕਿ ਇਸ ਵਿੱਚ ਟ੍ਰਾਂਜੈਕਸ਼ਨਸ ਰੋਜ਼ਾਨਾ ਦੇ ਆਧਾਰ 'ਤੇ ਰਿਕਾਰਡ ਕੀਤੀਆਂ ਜਾਂਦੀਆਂ ਹਨ ਅਤੇ ਜਦੋਂ ਉਹ ਵਾਪਰਦੀਆਂ ਹਨ. ਜਰਨਲ ਕੇਵਲ ਇੱਕ ਸਬਸਿਡਰੀ ਬੁੱਕ ਹੈ ਲੈਜਰ ਦੇ ਅਧੀਨ, ਜਿਹੜੀ ਕਿ ਅਕਾਊਂਟਸ ਦੀ ਪ੍ਰਿੰਸੀਪਲ ਬੁੱਕ ਹੈ. ਇਹ ਸਾਰੀਆਂ ਟ੍ਰਾਂਜੈਕਸ਼ਨਸ ਦਾ ਕ੍ਰੋਨੋਲੋਜੀਕਲ ਰਿਕਾਰਡ ਰੱਖਦੀ ਹੈ, ਭਾਵ ਕਿ ਵਾਪਰਨ ਦੇ ਅਨੁਸਾਰ ਤਰਤੀਬ ਵਿੱਚ. ਜਰਨਲ ਬਿਜ਼ਨਸ ਟ੍ਰਾਂਜੈਕਸ਼ਨਸ ਦੀ ਪੂਰਨ ਤਸਵੀਰ ਦਿੰਦਾ ਹੈ ਅਤੇ ਇਸ ਤਰ੍ਹਾਂ ਟ੍ਰਾਂਜੈਕਸ਼ਨ ਦੀ ਪਹਿਚਾਣ ਨੂੰ ਬਣਾਈ ਰੱਖਦਾ ਹੈ. ਟ੍ਰਾਂਜੈਕਸ਼ਨ ਦੀ ਰਾਸ਼ੀ ਨੂੰ ਸਾਈਡ ਬਾਈ ਸਾਈਡ ਦੋਨਾਂ ਡੈਬਿਟ ਅਤੇ ਕ੍ਰੈਡਿਟ ਸਾਈਡ 'ਤੇ ਰਿਕਾਰਡ ਕੀਤਾ ਜਾਂਦਾ ਹੈ. ਇਹ ਅਕਾਊਂਟ ਬੁੱਕਸ ਦੀ ਅਰਥਮੈਟਿਕਲ ਐਕੂਰੇਸੀ ਨੂੰ ਬਣਾਈ ਰੱਖਣ ਵਿੱਚ ਸਹਾਇਤਾ ਕਰਦਾ ਹੈ. ਜਰਨਲ ਇੱਕ ਟ੍ਰਾਂਜੈਕਸ਼ਨ ਵਿੱਚ ਸ਼ਾਮਲ ਡੈਬਿਟ ਅਤੇ ਕ੍ਰੈਡਿਟ ਦੋ ਐਸਪੈਕਟਸ ਵਿਚਕਾਰ ਸੰਬੰਧ ਨੂੰ ਦਰਸਾਉਂਦਾ ਹੈ. ਜਰਨਲ ਵਿੱਚ ਹਰੇਕ ਐਂਟਰੀ ਦੀ ਵਿਆਖਿਆ ਹੁੰਦੀ ਹੈ ਜੋ ਕਿ ਸੰਖੇਪ ਤੌਰ 'ਤੇ ਟ੍ਰਾਂਜੈਕਸ਼ਨ ਦੇ ਅਸਲ ਰੂਪ ਅਤੇ ਟ੍ਰਾਂਜੈਕਸ਼ਨ ਦੇ ਸੰਬੰਧ ਵਿੱਚ ਵਰਣਨ ਕਰਦੀ ਹੈ. ਇੱਕ ਜਰਨਲ ਦੁਆਰਾ ਕੀਤੇ ਜਾਣ ਵਾਲੇ ਕੰਮ ਹਨ. ਜਾਣਕਾਰੀ ਦੇ ਪੱਕੇ ਸਾਧਨ ਦੇ ਤੌਰ 'ਤੇ ਹਰੇਕ ਟ੍ਰਾਂਜੈਕਸ਼ਨ ਦੀ ਪਹਿਚਾਣ ਨੂੰ ਬਣਾਈ ਰੱਖਣ ਲਈ, ਡੈਬਿਟ ਅਤੇ ਕ੍ਰੈਡਿਟ ਵਿੱਚ ਹਰੇਕ ਜਾਣਕਾਰੀ ਦਾ ਅਨਾਲਿਸਿਸ ਕਰਨ ਲਈ ਤਾਂ ਕਿ ਲੈਜਰ ਵਿੱਚ ਉਹਨਾਂ ਦੀ ਪੋਸਟਿੰਗ ਨੂੰ ਯਕੀਨੀ ਬਣਾਇਆ ਜਾਏ ਅਤੇ ਟ੍ਰਾਂਜੈਕਸ਼ਨਸ ਨੂੰ ਕ੍ਰੋਨੋਲੋਜੀਕਲੀ ਤਰਤੀਬਵੱਧ ਕਰਨ ਲਈ, ਭਾਵ ਕਿ ਡੇਟ ਦੇ ਅਨੁਸਾਰ. ਜਰਨਲ ਲਿਖਣ ਲਈ ਸੋਰਸ ਡਾਕੂਮੈਂਟਸ. ਅਕਾਊਂਟਿੰਗ ਕੁਝ ਜ਼ਰੂਰੀ ਫਾਈਨੈਂਸ਼ੀਅਲ ਇਨਫੋਰਮੇਸ਼ਨ ਰੱਖਦੀ ਹੈ, ਇਸ ਲਈ ਜਰਨਲ ਵਿੱਚ ਡਾਕੂਮੈਂਟਰੀ ਐਵੀਡੈਂਸ ਦਾ ਹੋਣਾ ਲਾਜ਼ਮੀ ਹੈ. ਬਹੁਤ ਆਮ ਸੋਰਸ ਡਾਕੂਮੈਂਟਸ ਜੋ ਫਾਈਨੈਂਸ਼ੀਅਲ ਇਨਫੋਰਮੇਸ਼ਨ ਮੁਹੱਈਆ ਕਰਾਉਂਦੇ ਹਨ ਉਹ ਹਨ ਇਨਵੋਇਸ, ਕੈਸ਼ ਰਿਸਿਪਟ, ਕਾਊਂਟਰ ਫੋਇਲ ਔਰ ਪੇਨ ਸਲਿਪ, ਚੈੱਕ, ਕੈਸ਼ ਮੀਮੋ. ਆਓ ਹੁਣ ਅਸੀਂ ਜਰਨਲ ਦੇ ਫੋਰਮੈਟ 'ਤੇ ਇੱਕ ਝਾਤ ਪਾਉਂਦੇ ਹਾਂ. ਜਰਨਲ ਨੂੰ ਪੰਜ ਕੋਲਮਸ ਵਿੱਚ ਵੰਡਿਆ ਜਾਂਦਾ ਹੈ. ਇਹ ਕੋਲਮਸ ਹਨ
date. ਇਸ ਕਾਲਮ ਵਿੱਚ ਈਅਰ ਨੂੰ ਸਭ ਤੋਂ ਉੱਪਰ ਲਿਖਿਆ ਜਾਂਦਾ ਹੈ, ਫਿਰ ਮੰਥ ਅਤੇ ਮੰਥ ਦੀ ਡੇਟ ਨੂੰ ਸਬਸੀਕੁਐਂਟ ਐਂਟਰੀਜ਼ ਲਈ ਦੁਹਰਾਉਣ ਦੀ ਲੋੜ ਨਹੀਂ ਹੁੰਦੀ ਜਦੋਂ ਤੱਕ ਇੱਕ ਨਵਾਂ ਸਫ਼ਾ ਜਾਂ ਇੱਕ ਨਵੇਂ ਮਹੀਨੇ ਨੂੰ ਸ਼ੁਰੂ ਨਹੀਂ ਕੀਤਾ ਜਾਂਦਾ। ਪਰਟੀਕੁਲਰਸ, ਇਸ ਕਾਲਮ ਵਿੱਚ ਹਰੇਕ ਟ੍ਰਾਂਜੈਕਸ਼ਨ ਲਈ ਤਿੰਨ ਚੀਜ਼ਾਂ ਨੂੰ ਲਿਖਿਆ ਜਾਂਦਾ ਹੈ, ਡੈਬਿਟ ਕੀਤੇ ਜਾਣ ਵਾਲੇ ਅਕਾਊਂਟ ਦਾ ਨਾਮ ਨੂੰ ਪਹਿਲੀ ਲਾਈਨ ਵਿੱਚ ਅਤੇ ਪ੍ਰਚਲਿਤ ਤੌਰ 'ਤੇ ਐਕਸਟ੍ਰੀਮ ਲੈਫਟ ਰੱਖਿਆ ਜਾਂਦਾ ਹੈ, ਭਾਵ ਕਿ ਡੇਟ ਕਾਲਮ ਦੇ ਨੇੜੇ ਐਬਰੀਵੇਸ਼ਨ DR ਦੇ ਨਾਲ ਸਮਾਨ ਰੇਖਾ 'ਤੇ ਅਕਾਊਂਟ ਦੇ ਨਾਮ ਦੇ ਉਲਟ। ਐਬਰੀਵੇਸ਼ਨ DR ਨੂੰ ਲੈਜਰ ਫੋਲੀਓ ਯਾਨੀ LF ਕਾਲਮ ਦੇ ਨੇੜੇ ਲਿਖਿਆ ਜਾਂਦਾ ਹੈ। ਕ੍ਰੈਡਿਟ ਕੀਤੇ ਜਾਣ ਵਾਲੇ ਅਕਾਊਂਟ ਨੂੰ ਅਗਲੀ ਲਾਈਨ ਵਿੱਚ ਪ੍ਰੀਫਿਕਸ 2 ਦੇ ਨਾਲ 1 ਸੈਂਟੀਮੀਟਰ ਦੂਰ ਲਿਖਿਆ ਜਾਂਦਾ ਹੈ। ਨਰੇਸ਼ਨ, ਅੰਤਮ ਅਕਾਊਂਟ ਨੂੰ ਕ੍ਰੈਡਿਟ ਕਰਨ ਤੋਂ ਤੁਰੰਤ ਬਾਅਦ ਇੱਕ ਨਰੇਸ਼ਨ ਦਿੱਤੀ ਜਾਂਦੀ ਹੈ। ਨਰੇਸ਼ਨ ਟ੍ਰਾਂਜੈਕਸ਼ਨ ਦੀ ਇੱਕ ਸੰਖੇਪ ਵਿਆਖਿਆ ਹੈ। ਇਹ ਹਰ ਇੱਕ ਨੂੰ ਜੋ ਜਰਨਲ ਐਂਟਰੀ ਵਿੱਚੋਂ ਦੀ ਗੁਜ਼ਰਦਾ ਹੈ ਟ੍ਰਾਂਜੈਕਸ਼ਨ ਬਾਰੇ ਇੱਕ ਵਿਚਾਰ ਦਿੰਦਾ ਹੈ। ਨਰੇਸ਼ਨ ਨੂੰ ਬ੍ਰੈਕਿਟਸ ਅੰਦਰ ਲਿਖਣਾ ਪ੍ਰਚਲਿਤ ਹੈ। ਨਰੇਸ਼ਨ ਤੋਂ ਬਾਅਦ ਕੇਵਲ ਪਰਟੀਕੁਲਰਸ ਕਾਲਮ ਦੇ ਅੰਦਰ ਇੱਕ ਲਾਈਨ ਲਗਾਈ ਜਾਂਦੀ ਹੈ ਜੋ ਇੱਕ ਜਰਨਲ ਐਂਟਰੀ ਨੂੰ ਦੂਜੀ ਐਂਟਰੀ ਤੋਂ ਅਲੱਗ ਕਰਦੀ ਹੈ। ਲੈਜਰ ਫੋਲੀਓ LF, ਇਸ ਕਾਲਮ ਵਿੱਚ ਲੈਜਰ ਦਾ ਪੇਜ ਨੰਬਰ ਲਿਖਿਆ ਜਾਂਦਾ ਹੈ ਜਿੱਥੇ ਇੱਕ ਵਿਸ਼ੇਸ਼ ਅਕਾਊਂਟ ਨੂੰ ਪੋਸਟ ਕੀਤਾ ਜਾਂਦਾ ਹੈ। ਇਹ ਲੈਜਰ ਵਿੱਚ ਪੋਸਟ ਕੀਤੇ ਵੱਖ ਵੱਖ ਅਕਾਊਂਟਸ ਦੇ ਕ੍ਰੋਸ ਰੈਫਰੈਂਸ ਨੂੰ ਸੁਵਿਧਾਜਨਕ ਬਣਾਉਂਦਾ ਹੈ। ਡੈਬਿਟ ਐਂਡ ਕ੍ਰੈਡਿਟ ਅਮਾਊਂਟ, ਡੈਬਿਟ ਅਤੇ ਕ੍ਰੈਡਿਟ ਦੇ ਉਲਟ ਕ੍ਰਮਵਾਰ ਇਨ੍ਹਾਂ ਅਕਾਊਂਟਸ ਵਿੱਚ ਡੈਬਿਟ ਅਤੇ ਕ੍ਰੈਡਿਟ ਰਾਸ਼ੀ ਨੂੰ ਰਿਕਾਰਡ ਕੀਤਾ ਜਾਂਦਾ ਹੈ। ਆਓ ਹੁਣ ਜਰਨਲ ਦੀ ਕਨਸੈਪਟ ਨੂੰ ਚੰਗੀ ਤਰ੍ਹਾਂ ਸਮਝਣ ਲਈ ਇੱਕ ਐਗਜ਼ਾਮਪਲ ਹੱਲ ਕਰੀਏ। ਜਰਨਲਾਈਜ਼ ਦ ਫੋਲੋਇੰਗ ਟ੍ਰਾਂਜੈਕਸ਼ਨਸ। 2007 ਜਨਵਰੀ 1 ਸਟਾਰਟਡ ਬਿਜ਼ਨਸ ਵਿਦ ਕੈਸ਼ ਰੁਪੀਸ 20,000। ਜਨਵਰੀ 3 ਪੇਡ ਇਨ ਟੂ ਬੈਂਕ 15,000। January 5, purchased furniture, 5,000. Purchased goods from Shyam Brothers for cash, 8,000. January 10, sold goods for cash, 7,000. January 12, paid telephone rent for 1 month. 400. January 13, sold goods to Vandana, 500. January 14, withdrew from bank for private use, 1000. January 14, withdrew from bank for office use, 2000. January 16, goods purchased from Neetu, 1000. January 18, received cash from Vandana, 470, and discount allowed, 30. January 25, paid cash to Neetu in full settlement of her account, 980. January 31, paid wages, 700. January 31, paid for stationery, 50. Solution: date, particulars, LF, debit amount, credit amount, 2007, rupees. January 1, cash account debit, 20,000, to capital account, 20,000, started business with cash, rupees 20,000, January 3, bank account debit, 15,000, to cash account,
15,000 deposited cash in the bank. January 5. Furniture account debit 5,000 to cash account 5,000 purchased furniture for cash. January 8. Purchases account debit 8,000 to cash account 8,000. Purchased goods for cash from Shyam Brothers. January 10. Cash account debit 7,000 to sales account 7,000. Goods sold for cash. January 12. Telephone rent account debit 400 to cash account 400. Telephone rent paid in cash. January 13. Vandana debit 500 to sales account 500. January 14. Drawings account debit 1,000 to bank account 1,000. Withdrew from bank for personal use. January 14. Cash account debit 2,000 to bank account 2,000. Withdrew from bank for official use. January 16. Purchases account debit 1,000 to Neetu account 1,000. Purchased goods from Neetu on credit. January 18. Cash account debit 470. Discount allowed account debit 30 to Vandana 500. Received cash from Vandana and discount allowed. January 25. Neetu account debit 1,000 to cash account 980 to discount account 20. Settlement of Neetu's account in full. January 31. Wages account debit 700 to cash account 700. Wages paid in cash. January 31. Stationery account debit 50 to cash account 50. Paid for stationery in cash. ਇਸ ਐਪੀਸੋਡ ਵਿੱਚ ਅਸੀਂ ਇਹਨਾਂ ਬਾਰੇ ਪੜ੍ਹਿਆ ਹੈ, ਅਕਾਊਂਟਿੰਗ ਇਕੁਏਸ਼ਨ ਅਤੇ ਟ੍ਰੈਡੀਸ਼ਨਲ ਅਪਰੋਚ ਦੀ ਵਰਤੋਂ ਕਰਦੇ ਹੋਏ ਡੈਬਿਟ ਅਤੇ ਕ੍ਰੈਡਿਟ ਦੇ ਰੂਲਸ, ਡੈਬਿਟ ਅਤੇ ਕ੍ਰੈਡਿਟ ਦੇ ਰੂਲਸ ਅਤੇ ਦੋਨੋਂ ਅਪਰੋਚਿਸ ਦੀ ਵਰਤੋਂ ਕਰਦੇ ਹੋਏ ਟ੍ਰਾਂਜੈਕਸ਼ਨਸ ਦਾ ਐਨਾਲਿਸਿਸ ਅਤੇ ਰਿਕਾਰਡਿੰਗ CF ਟ੍ਰਾਂਜੈਕਸ਼ਨਸ ਇਨ ਬੁੱਕਸ ਆਫ ਓਰਿਜਨਲ ਐਂਟਰੀ ਜਰਨਲ। ਉਮੀਦ ਕਰਦੀ ਹਾਂ ਤੁਹਾਨੂੰ ਐਪੀਸੋਡ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਧੰਨਵਾਦ।